Myself Manmohan Singh and I am from Patiala. I am studied in NIT Jalandhar, BTech in CSE branch. मेरे कॉलेज ने 5 weeks ਦੀ ਟ੍ਰੇਨਿੰਗ ਆਫਰ ਕੀਤੀ ਤਾਂ ਉਹ ਕਿਹਾ ਸੀ ਕਰਨ ਲਈ। ਸੋ ਮੈਂ ਇੰਟਰਨੈਟ ਤੇ ਚੈੱਕ ਕੀਤਾ ਕਿ ਕਿਹੜਾ ਇੰਸਟੀਚਿਊਟ ਬੈਸਟ ਰਹੇਗਾ, ਤਾਂ EME ਟੈਕਨੋਲੋਜੀਜ਼ ਦੇ ਰਿਵਿਊ ਪੜ੍ਹੇ ਤੇ ਦੇਖਿਆ ਤਾਂ ਵਧੀਆ ਲੱਗਿਆ। ਸੋ ਇੱਥੇ ਐਡਮਿਸ਼ਨ ਲਿੱਤੀ ਤੇ ਇੱਥੇ ਅਵਨੀਤ ਮੈਮ ਤੇ ਹੋਰ ਸਭ ਨੇ ਮੈਨੂੰ ਵਧੀਆ ਤਰੀਕੇ ਨਾਲ ਗਾਈਡ ਕੀਤਾ। ਮੈਨੂੰ ਪ੍ਰੋਜੈਕਟਸ ਮਿਲੇ ਤੇ ਮੈਨੂੰ ਹੋਮਵਰਕ ਦਿੱਤਾ ਤੇ ਬਾਕੀ ਟੀਚਰਸ ਦਾ ਬਿਹੇਵੀਅਰ ਇੱਥੇ ਬਹੁਤ ਵਧੀਆ ਸੀ।